ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਗੁਰਪ੍ਰੀਤ ਸਿੰਘ, ਮੈਡੀਕਲ ਸਪੈਸ਼ਲਿਸਟ, ਬਾਬਾ ਨਰਸਿੰਗ ਹੋਮ ਤੋਂ ਫਿਰ ਕਾਫੀ ਦੇਰ ਬਾਅਦ ਤੁਹਾਡੇ ਨਾਲ ਰੂਬਰੂ ਹੋ ਰਿਹਾ। ਅੱਜ ਆਪਾਂ ਜਿਸ ਤਰ੍ਹਾਂ ਕਿ ਹਮੇਸ਼ਾ ਹੀ ਕਾਮਨ ਟੌਪਿਕ 'ਤੇ ਗੱਲ ਕਰਦੇ ਹਾਂ, ਫਿਰ ਕੁਝ ਇਸ ਤਰ੍ਹਾਂ ਹੀ ਮੁੱਦਾ ਲੈ ਕੇ ਆਪਾਂ ਡਿਸਕਸ ਕਰਾਂਗੇ। ਅਸੀਂ ਜੋ ਵੀ ਟੌਪਿਕ ਡਿਸਕਸ ਕਰਦੇ ਹਾਂ, ਕੋਈ ਬਹੁਤ ਜ਼ਿਆਦਾ ਮੈਡੀਕਲ ਰਿਲੇਟਿਡ ਟੌਪਿਕਸ ਨਹੀਂ ਹੁੰਦੇ, ਇੱਕ ਜਨਰਲ ਅਵੇਅਰਨੈਸ ਟੌਪਿਕ ਹੁੰਦੇ ਹੈ। ਨਾ ਹੀ ਅਸੀਂ ਕੋਈ ਬਹੁਤ ਡਿਟੇਲ ਵਿੱਚ ਕਿਸੇ ਬਿਮਾਰੀ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਤਾਂ ਕੁਛ ਇਸ ਤਰ੍ਹਾਂ ਦੀ ਵੀਡੀਓ ਅਸੀਂ ਦਿੰਦੇ ਹਾਂ ਜਿਹੜੀਆਂ ਕਿ ਜਾਗਰੂਕਤਾ ਵਾਸਤੇ ਹੋਣ, ਵੀਡੀਓ ਅਵੇਅਰਨੈਸ ਵਾਸਤੇ ਹੋਣ, ਜਿਸ ਬਾਰੇ ਆਮ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹ ਬਿਮਾਰੀ 'ਚ ਆਪਾਂ ਕੀ ਕਰਨਾ ਹੈ। ਇਹਦੇ ਨਾਲ ਆਪਾਂ ਕੁਛ ਵੀ ਮੈਡੀਕਲ ਰਿਲੇਟਿਡ ਕੋਈ ਇਨਫੋਰਮੇਸ਼ਨ ਬਹੁਤੀ ਜ਼ਿਆਦਾ ਨਹੀਂ ਹੁੰਦੀ, ਇੱਕ ਜਨਰਲ ਇਨਫੋਰਮੇਸ਼ਨ ਹੁੰਦੀ ਹੈ ਜੋ ਕਿ ਰੂਟੀਨ ਹਰੇਕ ਬੰਦੇ ਨੂੰ ਪਤਾ ਹੋਣੀ ਚਾਹੀਦੀ ਹੈ। ਅੱਜ ਆਪਾਂ ਨੋਰਮਲ ਟੌਪਿਕ ਸਨੋਰਿੰਗ, ਘਰਾੜੇ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹੜੀ ਕਿ ਆਮ ਆਪਾਂ ਨੋਰਮਲ ਚੀਜ਼ ਹੈ, ਜਿਹਨੂੰ ਆਪਾਂ ਹਾਸੇ ਮਜ਼ਾਕ 'ਚ ਵੀ ਬਹੁਤ ਲੈ ਲੈਂਦੇ ਹਾਂ ਵੀ ਆਹ ਬੰਦਾ ਬਹੁਤ ਘਰਾੜੇ ਮਾਰਦਾ, ਸੌਣ ਨਹੀਂ ਦਿੰਦਾ। ਅਤੇ ਇਹਦੇ ਨਾਲ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ ਜੋ ਕਿ ਆਪਾਂ ਡਿਸਕਸ ਕਰਾਂਗੇ। ਅਸੀਂ ਆਪਣੀ ਲੈਂਗੁਏਜ ਨੂੰ ਮੈਡੀਕਲ ਲੈਂਗੁਏਜ ਸਨੋਰਿੰਗ ਕਹਿੰਦੇ ਹਾਂ, ਜੋ ਕਿ ਘਰਾੜੇ ਰਾਤ ਨੂੰ ਹੁੰਦੇ ਨੇ। ਨੋਰਮਲੀ ਤਾਂ ਵੈਸੇ ਕੋਈ ਆਪਾਂ ਕਹੀਏ ਕਿ ਬਹੁਤ ਵਾਰੀ ਇਹ ਜ਼ਿਆਦਾ ਸੀਰੀਅਸ ਗੱਲ ਨਹੀਂ ਹੁੰਦੀ, ਬਟ ਕੁਛ ਕੇਸਿਸ 'ਚ ਜਿੱਥੇ ਕਿ ਇਹ ਵਾਲੀ ਸਿੰਪਟਮ ਇਗਨੋਰ ਹੋ ਜਾਂਦੇ ਨੇ, ਉੱਥੇ ਇਹ ਡੈਫੀਨੇਟਲੀ ਇੱਕ ਬਹੁਤ ਇੰਪੋਰਟੈਂਟ ਕੋਈ ਡਿਜ਼ੀਜ਼ ਦਾ ਪਾਰਟ ਹੁੰਦੇ ਹੈ। ਉਸ ਡਿਜ਼ੀਜ਼ ਨੂੰ ਵੈਸੇ ਅਸੀਂ OSA ਕਹਿੰਦੇ ਹਾਂ, ਓਬਸਟਰਕਟਿਵ ਸਲੀਪ ਐਪਨੀਆ। ਇੱਕ ਬੇਸਿਕਲੀ ਸਿੰਡਰੋਮ ਹੁੰਦਾ ਹੈ ਜਿਹਦੇ 'ਚ ਪੇਸ਼ੈਂਟ ਨੂੰ ਜਦੋਂ ਰਾਤ ਨੂੰ ਸੁੱਤਾ ਹੁੰਦਾ, ਉਹਨੂੰ ਇੱਕਦਮ ਸਾਹ ਨਹੀਂ ਆਉਂਦਾ ਅਤੇ ਇੱਕਦਮ ਉੱਠਦਾ, ਉਹਦਾ ਸਾਹ ਰੁਕ ਜਾਂਦਾ। ਅਤੇ ਸਨੋਰਿੰਗ ਦੇ ਨੋਰਮਲ ਜੇ ਆਪਾਂ ਕਾਜ਼ਜ਼ ਲੈ ਕੇ ਚੱਲੀਏ, ਕਾਰਨ ਕੀ ਹੁੰਦੇ ਨੇ, ਵੈਸੇ ਫਿਜ਼ੀਓਲੋਜੀਕਲੀ ਨੋਰਮਲ ਵੀ ਹੁੰਦੀ ਹੈ। ਬੇਸਿਕਲੀ ਜਦੋਂ ਆਪਾਂ ਸਾਹ ਲੈਂਦੇ ਹਾਂ, ਆਪਾਂ ਨੱਕ ਰਸਤੇ ਸਾਹ ਲੈਂਦੇ ਹਾਂ, ਫਿਰ ਮੂੰਹ ਰਸਤੇ ਸਾਹ ਲੈਂਦੇ ਹਾਂ। ਨੱਕ ਰਸਤੇ ਜਦੋਂ ਇਹ ਪੈਸੇਜ ਨੇਜ਼ਲ ਪੈਸੇਜ ਹੈ, ਨਕਲ ਰਸਤਾ ਬਲੋਕ ਹੋ ਜਾਂਦਾ ਹੈ, ਤਾਂ ਜਿਹੜੀ ਆਵਾਜ਼ ਪ੍ਰੋਡਿਊਸ ਹੁੰਦੀ ਹੈ ਉਹਨੂੰ ਆਪਾਂ ਸਨੋਰਿੰਗ ਕਹਿ ਦਿੰਦੇ ਹਾਂ। ਇਹਦੇ ਕਾਰਨ ਕੀ ਹੋ ਸਕਦੇ ਹੈ, ਕਿਤੇ ਇਹ ਓਬਸਟਰਕਸ਼ਨ ਜਦੋਂ ਆਪਾਂ ਨੱਕ ਰਸਤੇ ਸਾਹ ਲੈਂਦੇ ਹਾਂ, ਨੱਕ 'ਚ ਹੁੰਦੇ ਹੋਇਆ, ਫਿਰ ਆਪਣੇ ਪੈਲਟ 'ਚ, ਸੌਫਟ ਪੈਲਟ 'ਚ ਹੁੰਦੇ ਹੋਇਆ, ਟੰਗ ਦੇ ਪਿਛਲੇ ਪਾਸੇ ਟਰੇਕੀਆ 'ਚ, ਅਤੇ ਜਿਹੜੀ ਨੂੰ ਆਪਾਂ ਆਪਣੀ ਏਅਰ ਪਾਈਪ ਕਹਿੰਦੇ ਹਾਂ ਜਾਂ ਵਿੰਡ ਪਾਈਪ ਕਹਿੰਦੇ ਹਾਂ, ਉਹਦੇ 'ਚ ਜਦੋਂ ਹਵਾ ਜਾਂਦੀ ਹੈ, ਇਹ ਉਦੋਂ ਆਵਾਜ਼ ਪ੍ਰੋਡਿਊਸ ਹੁੰਦੀ ਹੈ। ਅਤੇ ਆਮ ਸਿੰਪਲ ਜਿਹੜੇ ਕਾਰਨ ਹੈ, ਜੇ ਕਿਸੇ ਪੇਸ਼ੈਂਟ ਨੂੰ ਐਲਰਜੀ ਹੈ, ਉਹਦਾ ਨੱਕ ਬਾਰ ਬੰਦ ਰਹਿੰਦਾ ਹੈ, ਜਦੋਂ ਨੱਕ ਬਲੋਕ ਹੋ ਜਾਂਦਾ, ਜਦੋਂ ਕੋਈ ਰਸਤਾ ਬਲੋਕ ਹੋ ਜਾਂਦਾ, ਤਾਂ ਜਦੋਂ ਉਸ 'ਚੋਂ ਏਅਰ ਪਾਸ ਕਰਦੀ ਹੈ ਅਤੇ ਇੱਕ ਜਿਹੜੀ ਆਵਾਜ਼ ਪ੍ਰੋਡਿਊਸ ਹੁੰਦੀ ਹੈ, ਉਹ ਇੱਕ ਕਾਰਨ ਹੈ, ਸਭ ਤੋਂ ਕਾਮਨ ਕਾਜ਼ ਹੈ ਸਨੋਰਿੰਗ ਦਾ। ਦੂਸਰਾ ਕਿ ਬਹੁਤ ਕਾਰਨ ਹੋ ਜਾਂਦੇ, ਜਿਵੇਂ ਕਿ DNS ਹੋ ਗਿਆ, ਡੀਵੀਏਟਿਡ ਨੇਜ਼ਲ ਸੈਪਟਮ, ਨੱਕ ਦਾ ਜਿਹੜਾ ਸੈਂਟਰ ਵਾਲਾ ਹਿੱਸਾ ਉਹ ਇੱਕ ਪਾਸੇ ਗਿਆ ਹੋਵੇ, ਇੱਕ ਪਾਸੇ ਨੂੰ ਬਲੋਕ ਕਰ ਦਿੰਦਾ ਹੈ, ਜਾਂ ਕੋਈ ਪੋਲਿਪ ਹੋ ਜਾਏ ਵੱਡਾ ਸਾਰਾ, ਜਾਂ ਕੋਈ ਟੌਂਸਿਲਾਈਟਿਸ ਹੋਵੇ ਬੱਚਿਆਂ 'ਚ। ਇਸ ਤਰ੍ਹਾਂ ਹੀ ਐਡੀਨੋਇਡਸ ਹੁੰਦੇ ਨੇ, ਇੱਕ ਨੋਰਮਲ ਮਾਸ ਆਪਣਾ ਹੁੰਦਾ ਹੈ, ਜਦੋਂ ਬਹੁਤ ਵੱਡਾ ਹੋ ਜਾਂਦਾ ਉਹ ਫਿਰ ਹਵਾ ਨੂੰ ਓਬਸਟਰਕਟ ਕਰਦਾ, ਫਿਰ ਜਿਹੜੀ ਆਵਾਜ਼ ਆਉਂਦੀ ਹੈ ਉਹਨੂੰ ਆਪਾਂ ਇੱਕ ਘਰਾੜੇ ਜਾਂ ਸਨੋਰਿੰਗ ਕਹਿ ਦਿੰਦੇ ਹਾਂ। ਸੋ ਇਹ ਤਾਂ ਬੜੇ ਕਾਮਨ ਕਾਜ਼ ਨੇ, ਐਡੀਨੋਇਡਸ ਹੋ ਗਿਆ, ਟੌਂਸਿਲਾਈਟਿਸ ਹੋ ਗਿਆ, ਨੇਜ਼ਲ ਸੈਪਟਮ ਐਲਰਜੀ ਕਰਕੇ ਬਲੋਕੇਜ ਰਹਿਣਾ। ਅਤੇ ਸਭ ਤੋਂ ਜਿਹੜਾ ਇੰਪੋਰਟੈਂਟ ਕਾਜ਼ ਹੈ ਜਿਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਹੈਗਾ ਓਬੈਸਿਟੀ, ਵੇਟ ਜਦੋਂ ਬਹੁਤ ਜ਼ਿਆਦਾ ਹੁੰਦਾ ਹੈ। ਜਦੋਂ ਵੇਟ ਬਹੁਤ ਜ਼ਿਆਦਾ ਹੁੰਦਾ ਤਾਂ ਹੁੰਦਾ ਕੀ ਹੈ, ਜਦੋਂ ਆਪਾਂ ਸਾਹ ਲੈਂਦੇ ਹਾਂ, ਨੱਕ ਤੋਂ ਸਾਹ ਜਾਂਦਾ ਪਿੱਛੇ, ਜਦੋਂ ਜ਼ੁਬਾਨ ਟੰਗ ਦੇ ਪਿੱਛੇ ਜ਼ੁਬਾਨ ਦੇ ਨਾਲ ਨਿਕਲਦਾ ਹੈ, ਤਾਂ ਉੱਥੇ ਉਹ ਓਬਸਟਰਕਸ਼ਨ ਕਰ ਦਿੰਦੇ, ਟੰਗ ਨੂੰ ਪ੍ਰੈਸ ਕਰ ਦਿੰਦੀ ਹੈ ਉਹ ਏਰੀਆ ਨੂੰ। ਜਦੋਂ ਉਹ ਏਰੀਆ ਟਾਈਟ ਹੋ ਜਾਂਦਾ, ਜਦੋਂ ਉੱਥੋਂ ਹਵਾ ਨਿਕਲਦੀ ਹੈ, ਤਾਂ ਉੱਥੋਂ ਫਿਰ ਘਰਾੜਿਆਂ ਦੀ ਆਵਾਜ਼ ਆਉਂਦੀ, ਛਾਂ ਦੀ ਆਵਾਜ਼ ਆਉਂਦੀ ਹੈ। ਅਤੇ ਓਬੈਸਿਟੀ ਦੇ ਨਾਲ ਇੱਕ ਬੜੀ ਸੀਰੀਅਸ ਅਤੇ ਇੰਪੋਰਟੈਂਟ ਬਿਮਾਰੀ ਲਿੰਕ ਹੋਈ ਹੁੰਦੀ ਹੈ, ਜਿਹਨੂੰ ਆਪਾਂ OSA ਕਹਿ ਦਿੰਦੇ ਹਾਂ, ਓਬਸਟਰਕਟਿਵ ਸਲੀਪ ਐਪਨੀਆ। ਇਹ ਉਹ ਵਾਲੇ ਪੇਸ਼ੈਂਟ ਹੁੰਦੇ ਜਿਹੜੇ ਕਿ ਕਾਫੀ ਮੋਟਾਪਾ ਜਿਹਨਾਂ ਤੋਂ ਹੁੰਦਾ, ਬਹੁਤ ਮੋਟੇ ਹੁੰਦੇ ਨੇ, ਅਤੇ ਉਹਨਾਂ ਦੇ ਹਿਸਟਰੀ ਦਿੰਦੀ ਹੈ ਕਿ ਉਹਨਾਂ ਦੀ ਵਾਈਫ ਕਹਿੰਦੀ ਹੈ ਕਿ ਰਾਤੀ ਸੁੱਤੇ ਇੱਕਦਮ ਇਹਨਾਂ ਦਾ ਸਾਹ ਰੁਕ ਜਾਂਦਾ, ਫਿਰ ਉੱਠਦੇ ਨੇ, ਕੁਛ ਪਾਣੀ ਪੀਂਦੇ ਨੇ, ਕੁਛ ਚੀਜ਼ ਲੈਂਦੇ ਨੇ, ਤੁਰਦੇ ਫਿਰਦੇ ਆ, ਫਿਰ ਸਾਹ ਠੀਕ ਹੋ ਜਾਂਦਾ। ਅਤੇ ਪੁੱਛੋ ਤਾਂ ਇਹ ਸਿੰਪਟਮ ਕਾਫੀ ਦੇਰ ਤੋਂ ਹੁੰਦੇ ਨੇ, ਕਈ ਮਹੀਨਿਆਂ ਤੋਂ, ਸਾਲ ਤੋਂ ਹੁੰਦੇ ਨੇ। ਜਦੋਂ ਇਹ ਸਿੰਪਟਮ ਵੱਧਦੇ ਰਹਿੰਦੇ ਨੇ, ਤਾਂ ਈਵਨ ਕਈ ਵਾਰੀ ਕੀ ਹੁੰਦਾ ਹੈ, ਪੇਸ਼ੈਂਟ ਨੂੰ ਬੈਠੇ ਨੀਂਦ ਆ ਜਾਂਦੀ ਹੈ, ਸਕੂਟਰ ਚਲਾਉਂਦੇ ਨੀਂਦ ਆਉਂਦੀ। ਉਹ ਸਾਡੇ ਕੋਲ ਕੁਛ ਪੇਸ਼ੈਂਟਸ ਐਸੇ ਸੀ ਜਿਹਨਾਂ ਨੂੰ ਮਤਲਬ ਸਕੂਟਰ ਚਲਾਉਂਦੇ ਉਹ ਡਿੱਗ ਪਏ, ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿਉਂ ਡਿੱਗ ਪਏ, ਕਿਉਂਕਿ ਉਹਨੂੰ ਇੰਨੀ ਨੀਂਦ ਆਉਂਦੀ ਹੈ ਕਿ ਉਹਨੂੰ ਇਸ ਚੀਜ਼ ਬਾਰੇ ਕੁਛ ਆਈਡੀਆ ਹੀ ਨਹੀਂ ਹੁੰਦਾ। ਕਈ ਖੜੇ ਵੀ ਡਿੱਗ ਪੈਂਦੇ ਨੇ,
ਕਈ ਗੱਲਾਂ ਕਰਦੇ ਕਰਦੇ 2 ਮਿੰਟ ਵਾਸਤੇ ਬਸ ਫ੍ਰੀ ਬੈਠੇ, ਉੱਥੇ ਬੈਠੇ ਬੈਠੇ ਨੀਂਦ ਆ ਗਈ। ਇਹ ਨਹੀਂ ਵੀ ਉਹਨਾਂ ਨੂੰ ਵੈਸੇ ਨੀਂਦ ਆਉਂਦੀ ਹੈ, ਇਹ ਇੱਕ ਡਿਜ਼ੀਜ਼ ਦਾ ਪਾਰਟ ਹੁੰਦਾ ਆਬਸਟਰਕਟਿਵ ਸਲੀਪ ਐਪਨੀਆ ਸਿੰਡਰੋਮ ਦਾ। ਸੋ ਸਨੋਰਿੰਗ ਉਹਦੇ 'ਚ ਸਭ ਤੋਂ ਕਾਮਨ ਸਿੰਪਟਮ ਹੀ, ਸਭ ਤੋਂ ਪਹਿਲਾ ਲੱਛਣ ਹੀ ਸਨੋਰਿੰਗ ਹੁੰਦਾ। ਘਰਾੜੇ ਰਾਤ ਨੂੰ ਬਹੁਤ ਜ਼ੋਰ ਦੀ ਵੱਜਣੇ ਅਤੇ ਇੱਕਦਮ ਹੜਬੜਾਹਟ 'ਚ ਪੇਸ਼ੈਂਟ ਉੱਠਦਾ ਹੈ ਵੀ ਮੈਨੂੰ ਸਾਹ ਨਹੀਂ ਆ ਰਿਹਾ। ਐਕਚੁਅਲ 'ਚ ਉਹ ਬਿਮਾਰੀ ਹੁੰਦੀ ਹੈ ਕਿ ਜਿਹਦਾ ਟਰੀਟਮੈਂਟ ਨਾਲ ਹੀ ਠੀਕ ਹੁੰਦੀ ਹੈ। ਤੋ ਇਹ ਸਭ ਕਾਮਨ ਕਾਜ਼ ਨੇ, ਬਟ ਜਿਹੜੇ 1-2 ਇੰਪੋਰਟੈਂਟ ਕਾਜ਼ ਨੇ ਇਹ ਕਈ ਵਾਰੀ ਜਾਨਲੇਵਾ ਵੀ ਹੋ ਸਕਦੇ ਆ, ਇਸ ਕਰਕੇ ਆਪਾਂ ਨੂੰ ਪਤਾ ਹੋਣਾ ਚਾਹੀਦਾ। ਅਤੇ ਕੁਛ ਜਿਹੜੇ ਪੇਸ਼ੈਂਟ ਨੇ ਬਹੁਤ ਹੈਵੀ ਡੋਜ਼ ਲੈ ਰਹੇ ਹੁੰਦੇ ਆ, ਨੀਂਦ ਦੀ ਦਵਾਈਆਂ ਲੈ ਰਹੇ ਹੁੰਦੇ ਆ, ਹਿਪਨੋਟਿਕਸ ਟਰੰਕਲਾਈਜ਼ਰਸ ਮੈਡੀਸਿਨ ਲੈ ਰਹੇ ਹੁੰਦੇ ਆ, ਉਹਨਾਂ 'ਚ ਵੀ ਅਸਰ ਹੁੰਦਾ ਹੈ। ਕੁਛ ਮਸਲ ਰਿਲੈਕਸੈਂਟਸ ਦੀ ਹੈਵੀ ਡੋਜ਼ ਲੈ ਲੈਂਦੇ ਆ, ਉਹਦੇ ਨਾਲ ਜਿਹੜੀਆਂ ਪਿਛਲੀਆਂ ਫੇਰਿੰਗਸ ਦੀਆਂ ਮਸਲਸ ਨੇ, ਪੈਲੇਟ ਦੀਆਂ ਮਸਲਸ ਨੇ, ਉਹ ਰਿਲੈਕਸ ਹੋਣ ਕਰਕੇ ਕੰਪਰੈਸ ਕਰਨਾ ਸ਼ੁਰੂ ਕਰ ਦਿੰਦੀਆਂ, ਜਿਸ ਕਰਕੇ ਕਿ ਇਹ ਸਨੋਰਿੰਗ ਹੋ ਜਾਂਦੀ ਹੈ। ਤਾਂ ਸਾਨੂੰ ਪਹਿਲਾਂ ਸਾਰੀ ਹਿਸਟਰੀ ਲੈਣੀ ਬਹੁਤ ਜ਼ਰੂਰੀ ਹੈ ਕਿ ਪੇਸ਼ੈਂਟ ਕੋਈ ਦਵਾਈ ਤਾਂ ਨਹੀਂ ਖਾ ਰਿਹਾ, ਕੋਈ ਡਿਪਰੈਸ਼ਨ ਦੀ ਜਾਂ ਕੋਈ ਨੀਂਦ ਦੀਆਂ ਕੋਈ ਹੈਵੀ ਡੋਜ਼ ਤਾਂ ਨਹੀਂ ਲੈ ਰਿਹਾ, ਕਿਉਂਕਿ ਉਸ ਕੇਸਿਸ 'ਚ ਵੀ ਸਨੋਰਿੰਗ ਜਾਂ ਘਰਾੜੇ ਬਹੁਤ ਇੰਪੋਰਟੈਂਟ ਨੇ। ਇਸ ਤਰ੍ਹਾਂ ਆਪਾਂ ਡਿਵਾਈਡ ਕਰ ਲਈਏ ਵੀ 2 ਤਰ੍ਹਾਂ ਦੀ ਹੁੰਦੀ ਹੈ, ਨੇਜ਼ਲ ਸਨੋਰਿੰਗ, ਮਾਊਥ ਸਨੋਰਿੰਗ। ਨੱਕ ਵਾਲੇ ਰਸਤੇ ਦੀ ਜਿਹੜੀ ਕੋਈ ਬਲੋਕੇਜ ਹੋਵੇ, ਕੋਈ ਕਾਰਨ ਹੋਵੇ, ਉਹ ਨੇਜ਼ਲ ਸਨੋਰਿੰਗ ਕਹਿ ਦਿੰਦੇ ਹਾਂ। ਜਿਹੜੀ ਮੂੰਹ ਰਸਤੇ ਕੋਈ ਰੁਕਾਵਟ ਹੋਵੇ, ਬਲੋਕੇਜ ਹੋਵੇ ਜਾਂ ਕੋਈ ਕਾਰਨ ਹੋਰ ਹੋਵੇ, ਉਹਨੂੰ ਅਸੀਂ ਮਾਊਥ ਸਨੋਰਿੰਗ ਕਹਿ ਦਿੰਦੇ ਹਾਂ। ਕਾਜ਼ਿਸ ਤੁਹਾਨੂੰ ਮੈਂ ਦੱਸ ਚੁੱਕਿਆ। ਅਤੇ ਹੁਣ ਜਿਹੜੀ ਇੰਪੋਰਟੈਂਟ ਗੱਲ ਆਪਾਂ ਜੋ ਕਰਨਾ ਚਾਹੁੰਦੇ ਹਾਂ, ਜਿਹੜੀ ਇਹ ਓਬੈਸਿਟੀ ਵਾਲਾ ਪਾਰਟ ਹੈ ਨਾ, ਇਹਨੂੰ ਦੇਖਣਾ ਬਹੁਤ ਜ਼ਰੂਰੀ ਹੈ। ਕਿਉਂਕਿ ਜਦੋਂ ਓਬੈਸਿਟੀ ਹੁੰਦੀ ਹੈ, ਜਦੋਂ ਪੇਸ਼ੈਂਟ ਬਹੁਤ ਮੋਟਾ ਹੁੰਦਾ ਹੈ, ਉਸ ਕੇਸ 'ਚ ਸਾਨੂੰ ਦੇਖਣਾ ਪੈਂਦਾ ਕਿ ਪੇਸ਼ੈਂਟ ਨਾਲ ਥਾਇਰਾਇਡ ਤਾਂ ਨਹੀਂ ਹੈਗਾ, ਇਸ ਪੇਸ਼ੈਂਟ ਨੂੰ ਕੋਈ ਹਾਰਟ ਦੀ ਪ੍ਰੋਬਲਮ ਤਾਂ ਨਹੀਂ ਹੈਗੀ, ਇਹਦੇ ਲਿਪਿਡਸ ਜਾਂ ਟਰਾਈਗਲਿਸਰਾਈਡ ਜਾਂ ਕੋਲੈਸਟਰੋਲ ਬਹੁਤ ਜ਼ਿਆਦਾ ਤਾਂ ਨਹੀਂ ਹੈਗੇ। ਕਿਉਂਕਿ ਇਹੀ ਪੇਸ਼ੈਂਟ ਨੇ ਜਿਨ੍ਹਾਂ ਨੂੰ ਅਲਟੀਮੇਟਲੀ ਸ਼ੂਗਰ ਦੇ ਵੀ ਉਨੇ ਹੀ ਚਾਂਸਿਸ ਹੋਣ ਦੇ। ਅਤੇ ਜਦੋਂ ਟੈਸਟ ਕਰਦੇ ਹਾਂ, ਬਹੁਤ ਕੇਸਿਸ 'ਚ ਪੇਸ਼ੈਂਟ ਨੂੰ ਸ਼ੂਗਰ ਵੀ ਹੁੰਦੀ ਹੈ, ਕਿਉਂਕਿ ਉਹ ਮੋਟਾਪਾ ਸਭ ਤੋਂ ਵੱਡਾ ਕਾਰਨ ਸ਼ੂਗਰ ਦਾ ਮੋਟਾਪਾ ਹੈਗਾ ਟਾਈਪ 2 ਡਾਇਬਟੀਜ਼ ਵਿੱਚ। ਸੋ ਇਹ ਪੇਸ਼ੈਂਟ ਨੂੰ ਓਬੈਸਿਟੀ ਦੇ ਨਾਲ ਨਾਲ, ਮੋਟਾਪੇਪਨ ਦੇ ਨਾਲ ਨਾਲ ਡਾਇਬਟੀਜ਼ ਹੋ ਜਾਂਦੀ ਹੈ, ਬਲੱਡ ਪ੍ਰੈਸ਼ਰ ਹੋ ਜਾਂਦਾ ਹੈ ਅਤੇ ਹਾਈਪੋਥਾਇਰਾਇਡਿਜ਼ਮ ਹੋ ਜਾਂਦਾ, ਥਾਇਰਾਇਡ ਦੀ ਬਿਮਾਰੀ ਹੋ ਜਾਂਦੀ ਹੈ। ਜਦੋਂ ਇਹ ਬਿਮਾਰੀਆਂ ਸਾਰੀਆਂ ਹੋ ਜਾਂਦੀਆਂ ਤਾਂ ਇਸ ਪੇਸ਼ੈਂਟ ਨੂੰ ਅਟੈਕ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਸੋ ਇਹ ਵਾਲਾ ਪੇਸ਼ੈਂਟ ਨੇ ਸਬਸੈਟ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਉਹਨੂੰ ਆਪਾਂ ਟਾਈਮਲੀ ਟਰੀਟ ਕਰ ਸਕੀਏ। ਸਭ ਤੋਂ ਪਹਿਲਾਂ ਟਰੀਟਮੈਂਟ ਜੇ ਆਪਾਂ ਮੰਨ ਕੇ ਚੱਲੀਏ ਤਾਂ ਇਹ ਕੇਸਿਸ ਕੀ ਹੈ ਕਿ ਸਭ ਤੋਂ ਪਹਿਲਾਂ ਵੇਟ ਘਟਾਉਣਾ ਬਹੁਤ ਜ਼ਰੂਰੀ ਹੈ। ਕਿਉਂਕਿ ਜਿਸ ਤਰ੍ਹਾਂ ਹੀ ਵੇਟ ਘਟੇਗਾ, ਪੇਸ਼ੈਂਟ ਦਾ ਸ਼ੂਗਰ ਲੈਵਲ ਡਾਊਨ ਜਾਏਗਾ, ਪੇਸ਼ੈਂਟ ਦਾ ਵੇਟ ਘਟੇਗਾ, ਥਾਇਰਾਇਡ ਨੂੰ ਫਰਕ ਪਏਗਾ, ਅਤੇ ਜਿਹੜੀ ਸਲੀਪ ਸਿੰਡਰੀਆ ਸਿੰਡਰੋਮ ਤੋਂ ਤੁਹਾਨੂੰ ਦੱਸ ਰਿਹਾ ਮੈਂ, ਘਰਾੜਿਆਂ ਦਾ ਵੀ ਬਹੁਤ ਫਰਕ ਪਏਗਾ। ਅਤੇ ਇਹ ਪੇਸ਼ੈਂਟ ਨੂੰ ਐਕਸਟੈਂਸਿਵ ਥੈਰੇਪੀ ਚਾਹੀਦੀ ਹੈ, ਡਾਈਟ ਪਲਾਨ ਚਾਹੀਦੇ ਨੇ, ਡਾਈਟ ਫੋਲੋ ਕਰਨੀ ਚਾਹੀਦੀ ਹੈ। ਅਤੇ ਇਹਦੇ ਪੇਸ਼ੈਂਟ ਨੂੰ ਬਿਲਕੁਲ ਵੀ ਤਲੀ ਹੋਈ ਚੀਜ਼, ਕੋਈ ਘਿਓ ਮੱਖਣ ਵਗੈਰਾ ਅਵੋਇਡ ਕਰਨਾ ਚਾਹੀਦਾ ਹੈ। ਅਤੇ ਵੱਧ ਤੋਂ ਵੱਧ ਫਿਜ਼ੀਕਲ ਐਕਟੀਵਿਟੀ ਸੈਰ ਕਰਨੀ ਚਾਹੀਦੀ ਹੈ ਜਿੰਨੀ ਕਿ ਉਹ ਕਰ ਸਕਦੇ ਨੇ। ਆਪਣੇ ਡਾਈਟ ਵਿੱਚ ਸੈਲਡ ਦੀ ਮਾਤਰਾ, ਲਿਕੁਇਡ ਦੀ ਮਾਤਰਾ ਜ਼ਿਆਦਾ ਕਰਨੀ ਚਾਹੀਦੀ ਹੈ, ਅਤੇ ਡਾਈਟ 'ਤੇ ਕੰਟਰੋਲ ਬਹੁਤ ਜ਼ਰੂਰੀ ਹੈ। ਸੋ ਜਦੋਂ ਕਿ ਇਹੋ ਜਿਹੇ ਪੇਸ਼ੈਂਟ ਆਪਣੇ ਡਾਈਟ 'ਤੇ ਕੰਟਰੋਲ ਰੱਖਣਗੇ, ਉਹਨਾਂ ਦੀ 50% ਬਿਮਾਰੀ ਆਪਣੇ ਆਪ ਹੀ ਠੀਕ ਹੋ ਜਾਂਦੀ ਹੈ। ਅਤੇ ਜਦੋਂ ਆਪਾਂ ਡਾਇਗਨੋਸਿਸ ਦੀ ਗੱਲ ਕਰੀਏ, ਡਾਇਗਨੋਸਿਸ ਦੇ ਵਿੱਚ ਆਪਾਂ ਸਾਰੇ ਟੈਸਟ ਆਪਾਂ ਨੂੰ ਕਰਨੇ ਪੈਂਦੇ ਨੇ, ਸ਼ੂਗਰ ਤੋਂ ਲੈ ਕੇ ਲਿਪਿਡ ਪ੍ਰੋਫਾਈਲ ਤੋਂ ਕਿਡਨੀ ਰੀਨਲ ਪ੍ਰੋਫਾਈਲ ਦਾ, ਕਿਡਨੀ ਦੇ ਟੈਸਟ ਹੁੰਦੇ ਨੇ, ਲਿਵਰ ਦੇ ਹੁੰਦੇ ਨੇ, ਥਾਇਰਾਇਡ ਦੇ ਹੁੰਦੇ ਨੇ, ਉਹਦੇ ਨਾਲ ਫਿਰ ਉਹਨਾਂ ਦੀ ECG ਐਕਸਰੇ ਵਗੈਰਾ, ਅਲਟਰਾਸਾਊਂਡ ਵਗੈਰਾ ਸਾਰਾ ਕਰਨਾ ਇੱਕ ਵਾਰ ਹੁੰਦੀ ਹੈ, ਤਾਂ ਕਿ ਇਸ ਪੇਸ਼ੈਂਟ ਨੂੰ ਕੋਈ ਹੋਰ ਨਾਲ ਹਾਰਟ ਬਿਮਾਰੀ ਤਾਂ ਨਹੀਂ। ਕਿਉਂਕਿ ਇਹੋ ਜਿਹੇ ਪੇਸ਼ੈਂਟ ਨੂੰ ਸਾਹ ਬਹੁਤ ਚੜ੍ਹਦਾ ਹੈ, ਅਤੇ ਸਾਹ ਚੜ੍ਹਨ ਦੇ ਕਾਰਨ ਦਾ ਆਪਾਂ ਨੂੰ ਕਾਰਨ ਲੱਭਣਾ ਬਹੁਤ ਜ਼ਰੂਰੀ ਹੈ ਕਿ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਜਾਂ ਲੰਗਸ ਬਹੁਤ ਇਹਨਾਂ ਦੇ ਕੰਪਰੈਸ ਹੋ ਰਹੇ ਹੈ, ਜਾਂ ਵੇਟ ਹੀ ਇੰਨਾ ਜ਼ਿਆਦਾ ਹੈ ਕਿ ਉਹ ਚੱਲ ਹੀ ਨਹੀਂ ਪਾ ਰਹੇ। ਜਦੋਂ ਇਹ ਸਾਰੇ ਕਾਰਨ ਲੱਭ ਲੈਂਦੇ ਹਾਂ, ਜੋ ਉਸ ਕਾਰਨ ਨੂੰ ਟਰੀਟ ਕਰਦੇ ਹਾਂ, ਫਿਰ ਫਰਦਰ ਇਸ ਪੇਸ਼ੈਂਟ ਦੀ ਇੱਕ ਸਲੀਪ ਸਟੱਡੀਜ਼ ਟੈਸਟ ਹੁੰਦਾ ਹੈ, ਜੋ ਕਿ ਇੱਕ ਮਸ਼ੀਨ ਲਾ ਕੇ ਟੈਸਟ ਕਰਦੇ ਹਾਂ ਰਾਤ ਨੂੰ। ਫਿਰ ਉਹਦਾ ਆਕਸੀਜਨ ਲੈਵਲ ਚੈੱਕ ਕਰਦੇ ਹਾਂ ਵੀ ਰਾਤ ਨੂੰ ਕਿਤੇ ਆਕਸੀਜਨ ਲੈਵਲ ਬਹੁਤ ਘੱਟ ਤਾਂ ਨਹੀਂ ਜਾਂਦੀ। ਇਹ ਪੇਸ਼ੈਂਟ ਨੂੰ ਹੜਬੜਾ ਕੇ ਤਾਂ ਹੀ ਰਾਤ ਨੂੰ ਉੱਠਦੇ ਨੇ, ਨੀਂਦ ਤਾਂ ਹੀ ਖੁੱਲਦੀ ਹੈ ਜਦੋਂ ਪੇਸ਼ੈਂਟ ਕਹਿੰਦਾ ਵੀ ਮੈਨੂੰ ਸਾਹ ਨਹੀਂ ਆ ਰਿਹਾ, ਉਸ ਟਾਈਮ ਉਹਨਾਂ ਦੇ ਆਕਸੀਜਨ ਲੈਵਲਸ ਬਹੁਤ ਘੱਟੇ ਹੁੰਦੇ ਨੇ। ਅਤੇ ਬਹੁਤ ਵਾਰੀ ਪੇਸ਼ੈਂਟ ਜਦੋਂ ਡਾਕਟਰ ਕੋਲ ਜਾਂਦਾ ਜਾਂ ਇੱਕ ਚੀਜ਼ ਮਿਸ ਹੋ ਜਾਂਦੀ ਹੈ ਵੀ ਉਸ ਟਾਈਮ ਕੀ ਹੋਇਆ ਕੀ ਹੈ। ਐਕਚੁਅਲੀ ਅਸੀਂ ਪੇਸ਼ੈਂਟ ਨੂੰ ਫਿਰ ਐਡਵਾਈਸ ਕਰਦੇ ਹਾਂ ਤੁਸੀਂ ਹੁਣ ਟੈਸਟ ਕਰਾਓ, ਆਪਣੇ ਆਕਸੀਜਨ ਲੈਵਲ ਰੈਗੂਲਰ ਦੇਖੋ, ਅਤੇ ਇੱਕ ਸਲੀਪ ਸਟੱਡੀਜ਼ ਤੋਂ ਇਹ ਕਨਫਰਮ ਹੋ ਜਾਂਦਾ ਹੈ ਕਿ ਇਹ ਪੇਸ਼ੈਂਟ ਨੂੰ OSA ਜਾਂ ਓਬਸਟਰਕਟਿਵ ਸਲੀਪ ਐਪਨੀਆ ਸਿੰਡਰੋਮ ਹੈਗਾ। ਅਤੇ ਜਦੋਂ ਇਹ ਡਾਇਗਨੋਸ ਹੋ ਜਾਂਦਾ ਅਤੇ ਮੈਜੋਰਟੀ ਆਫ ਪੇਸ਼ੈਂਟ ਨੂੰ ਇਹ CPAP ਮਸ਼ੀਨ ਇੱਕ ਲੱਗਦੀ, ਜਿਹੜੀ ਕਿ ਪ੍ਰੈਸ਼ਰ ਨਾਲ ਇੱਕ ਨੱਕ 'ਤੇ ਇੱਕ ਮਾਸਕ ਲੱਗ ਜਾਂਦਾ ਹੈ। ਉਹ ਮਾਸਕ ਇੱਕ ਮਸ਼ੀਨ ਨਾਲ ਅਟੈਚ ਹੋ ਜਾਂਦਾ, ਅਤੇ ਉਹ ਮਸ਼ੀਨ ਜਦੋਂ ਪ੍ਰੈਸ਼ਰ ਦਿੰਦੀ ਹੈ
ਤੇ ਲੰਗਸ ਫਿਰ ਆਪਣੇ ਆਪ ਜਿਹੜਾ ਰਸਤਾ ਬਲੌਕ ਹੈ ਉਹਨੂੰ ਖੋਲ੍ਹ ਦਿੰਦੀ ਹੈ, ਤੇ ਲੰਗਸ ਤੱਕ ਹਵਾ ਆਰਾਮ ਨਾਲ ਪਹੁੰਚ ਜਾਂਦੀ ਹੈ, ਆਕਸੀਜਨ ਪਹੁੰਚ ਜਾਂਦੀ ਹੈ, ਤੇ ਲੰਗਸ ਇਨਫਲੇਟ ਡੀਫਲੇਟ ਆਪਣੇ ਆਪ ਹੋ ਜਾਂਦੇ ਨੇ। ਇਹ ਤਾਂ ਇੱਕ ਮੈਡੀਕਲ ਮੈਨੇਜਮੈਂਟ ਹੋ ਗਿਆ। ਪਰ ਜੇ ਆਪਾਂ ਇੱਕ ਨੂੰ ਐਜ਼ ਏ ਲੇਮੈਨ ਜਾਂ ਵੈਸੇ ਆਮ ਜਨਰਲ ਪਾਪੂਲੇਸ਼ਨ ਦੇਖੀਏ ਇਸ ਬਿਮਾਰੀ ਨੂੰ, ਇਹ ਸਨੋਰਿੰਗ ਤੇ ਆਪਾਂ ਪ੍ਰੀਵੈਂਟੇਬਲ ਚੀਜ਼ ਹੈ। ਆਪਾਂ ਜੇ ਆਪਾਂ ENT ਸਰਜਨ ਕੋਲ ਜਾਣਾ ਚਾਹੀਦਾ ਵੀ ਕੋਈ ਨੱਕ 'ਚੋਂ ਬਲੋਕੇਜ ਤਾਂ ਨਹੀਂ, ਕੋਈ ਪੋਲਿਪ ਤਾਂ ਨਹੀਂ, ਕੋਈ ਐਡੀਨੋਇਡਸ ਤਾਂ ਨਹੀਂ। ਜੇ ਕੋਈ ਡਾਇਬਟੀਜ਼ ਦਾ ਕਾਰਨ ਹੈ, ਬਲੱਡ ਪ੍ਰੈਸ਼ਰ ਦਾ ਕਾਰਨ ਹੈ, ਥਾਇਰਾਇਡ ਦਾ, ਫਿਰ ਆਪਾਂ ਇੱਕ ਜਨਰਲ ਮੈਡੀਸਨ MD ਮੈਡੀਸਨ ਕੋਲ ਆਪਾਂ ਨੂੰ ਜਾਣਾ ਚਾਹੀਦਾ ਹੈ, ਜਾਂ ਸਪੈਸ਼ਲਿਸਟ ਜਾਣਾ ਚਾਹੀਦਾ ਦੇਖਣ ਵਾਸਤੇ ਵੀ ਇਹਦੇ ਜਿਹੜਾ ਟਰੀਟੇਬਲ ਕੌਜ਼ ਜਿਹੜੇ ਕਿ ਆਪਾਂ ਆਮ ਦਵਾਈਆਂ ਨਾਲ ਕੰਟਰੋਲ ਕਰ ਸਕਦੇ ਹਾਂ, ਉਹ ਆਪਾਂ ਨੂੰ ਠੀਕ ਕਰ ਲੈਣੇ ਚਾਹੀਦੇ ਆ। ਅਤੇ ਸਭ ਤੋਂ ਇੰਪੋਰਟੈਂਟ ਇਸ ਕੇਸ 'ਚ ਹੈ ਕਿ ਡਾਈਟ ਪਲਾਨ ਬਹੁਤ ਜ਼ਰੂਰੀ ਹੈ, ਵੀ ਡਾਈਟ ਬਹੁਤ ਲਿਮਿਟਿਡ ਲੈਣੀ ਚਾਹੀਦੀ ਹੈ। ਜਿੰਨੀ ਵੱਧ ਤੋਂ ਵੱਧ ਫਿਜ਼ੀਕਲ ਐਕਟੀਵਿਟੀ, ਵੱਧ ਤੋਂ ਵੱਧ ਜਿੰਨੀ ਉਹ ਪੇਸ਼ੈਂਟ ਸੈਰ ਕਰ ਸਕਦਾ, ਐਕਸਰਸਾਈਜ਼ ਕਰ ਸਕਦਾ, ਜਿੰਨਾ ਕੁ ਉਹਦੇ ਲਈ ਪੋਸੀਬਲ ਹੈ ਉਹਨੂੰ ਕਰਨਾ ਚਾਹੀਦਾ ਹੈ, ਕਿਉਂਕਿ ਬੜਾ ਸਲੋ ਪ੍ਰੋਸੈਸ ਹੈ। ਜੇ ਉਹ ਪੇਸ਼ੈਂਟ ਸਮੋਕ ਕਰਦਾ, ਸਮੋਕਿੰਗ ਵੱਲ ਗਿਆ ਹੋਇਆ ਜਾਂ ਅਲਕੋਹਲ ਬਹੁਤ ਜ਼ਿਆਦਾ ਲੈਂਦਾ, ਉਹਨੂੰ ਇਮੀਡੀਏਟ ਬੰਦ ਕਰ ਦੇਣੀ ਚਾਹੀਦੀ ਹੈ, ਤਾਂ ਕਿ ਹੋਰ ਨਾਲ ਦੋ ਬਿਮਾਰੀਆਂ ਹੋਰ ਨਾਲ ਨਾ ਇਕੱਠੀਆਂ ਹੋ ਜਾਣ। ਕਿਉਂਕਿ ਜਦੋਂ ਬਿਮਾਰੀਆਂ 3-4 ਇਕੱਠੀਆਂ ਹੋ ਜਾਂਦੀਆਂ, ਇੱਕ ਸਿੰਡਰੋਮ ਦਾ ਰੂਪ ਲੈ ਲੈਂਦੀਆਂ, ਫਿਰ ਉਹਨਾਂ ਨੂੰ ਟਰੀਟ ਕਰਨਾ, ਉਹਦਾ ਇਲਾਜ ਕਰਨਾ ਬਹੁਤ ਔਖਾ ਹੈ। ਸੋ ਸਭ ਤੋਂ ਪਹਿਲਾਂ ਡਾਈਟ ਹੋ ਗਿਆ, ਵੇਟ ਰਿਡਕਸ਼ਨ ਸਭ ਤੋਂ ਇੰਪੋਰਟੈਂਟ ਹੈ। ਜਿੰਨੀ ਵੱਧ ਤੋਂ ਵੱਧ ਪੇਸ਼ੈਂਟ ਫਿਜ਼ੀਕਲ ਐਕਟੀਵਿਟੀ ਸੈਰ ਕਰ ਸਕਦਾ ਹੈ। ਅਪਾਰਟ ਫਿਰ ਜੋ ਵੀ ਮੈਡੀਸਨ ਚੱਲਣ ਤੋਂ ਬਾਅਦ ਬਾਕੀ CPAP ਮਸ਼ੀਨ ਨਾਲ ਬਹੁਤ ਜ਼ਿਆਦਾ ਰਿਲੀਫ ਮਿਲ ਜਾਂਦਾ ਹੈ। ਤੋ ਸੋ ਆਪਾਂ ਨੂੰ ਇਹਦਾ ਇੱਕ ਵਾਰੀ ਕਿਸਮ 'ਚ ਸਨੋਰਿੰਗ ਹੈ ਜਾਂ ਘਰਾੜੇ ਬਹੁਤ ਜ਼ਿਆਦਾ ਵੱਜਦੇ ਜਾਂ ਆਪਾਂ ਨੂੰ ਬਾਰ-ਬਾਰ ਰਾਤ ਨੂੰ ਉੱਠਣਾ ਵੀ ਪੈਂਦਾ ਹੈ, ਬੈਠੇ ਨੀਂਦ ਆ ਜਾਂਦੀ ਹੈ, ਤਾਂ ਇਸ ਬਾਰੇ ਡਾਕਟਰ ਨਾਲ ਜ਼ਰੂਰ ਕੰਸਲਟ ਕਰਨਾ ਚਾਹੀਦਾ, ਤਾਂ ਕਿ ਜੋ ਆਪਾਂ ਪ੍ਰੋਪਰ ਇਹਦਾ ਟਰੀਟਮੈਂਟ ਕਰ ਸਕੀਏ। ਇਹਦੇ ਨਾਲ ਹੀ ਧੰਨਵਾਦ, ਥੈਂਕ ਯੂ।